ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਆਪਾਂ ਪੱਤੀ ਦੀ ਸ਼ੇਡ ਬਣਾਉਣੀ ਸਿੱਖਾਂਗੇ ਜੀ। ਜੇ ਪੱਤੀਆਂ ਡਾਰਕ ਹੁੰਦੀਆਂ ਉਹ ਥੱਲੇ ਲਾਈਟ ਵੀ ਹੁੰਦੀਆਂ ਜੀ। ਇਹ ਚਲੋ ਵਾਈਟ ਪਾ ਕਿਵੇਂ ਹੋ ਗਿਆ, ਉਹ ਲਾਈਟ ਹੁੰਦੀਆਂ ਜੀ। ਪਿਛਲੀ ਵੀਡੀਓ ਫਲਾਵਰ ਬਣਾਉਣਾ ਦੱਸਿਆ ਸੀ, ਆ ਦੇਖੋ ਜੀ। ਔਰ ਕਲਰ ਬਣਾਉਣਾ ਦੱਸਿਆ ਸੀ ਕਿ ਆਪਾਂ ਲਾਈਟ ਕਲਰ ਕਿਵੇਂ ਕਰ ਸਕਦੇ ਹਾਂ ਜੀ। ਤੇ ਇਹ ਸ਼ੇਡ ਬਣਾਉਣੀ ਦੱਸੀ ਸੀ ਪੱਤੀ ਵਿੱਚ ਵੀ ਇਵੇਂ ਆ ਜੀ, ਜਿਵੇਂ ਡਾਰਕ ਹੁੰਦੇ ਆ ਪੱਤੀ ਥੱਲੇ ਲਾਈਟ ਵੀ ਹੁੰਦੇ ਆ ਜੀ। ਉਹਦੀ ਵੀ ਆਪਾਂ ਇਵੇਂ ਸ਼ੇਡ ਬਣਾ ਸਕਦੇ ਹਾਂ ਜੀ। ਆ ਦੇਖੋ ਜੀ, ਆਪਾਂ ਪੱਤੀ ਲਿਆਉਣੀ ਇੱਥੋਂ ਇੱਦਾਂ ਜੀ, ਇੱਦਾਂ। ਆਹ ਦੇਖੋ ਜੀ, ਇਹ ਬਣ ਗਈ ਪੱਤੀ। ਵੈਸੇ ਫਿਲਹਾਲ ਤੇ 'ਚ ਵਾਈਟ ਕਲਰ ਦੀ ਲੋੜ ਨਹੀਂ, ਪਰ ਫਿਰ ਵੀ ਜੇ ਵਾਈਟ ਕਲਰ ਤਾਂ ਕਲਰ ਹੀ ਹੋਣਾ ਨਾ ਫਿਰ ਜੀ, ਇਸ ਕਰਕੇ। ਦੇਖੋ ਜੀ ਇੱਦਾਂ, ਇਹ ਉੱਪਰ ਥੱਲੇ ਲੈਂਦਾ ਆਪਾਂ, ਇਹਦੀ ਸ਼ੇਡ ਆਪਾਂ ਉੱਪਰ ਲਿਜਾਣੀ ਥੱਲੇ ਉੱਦਾਂ ਤਾਂ ਲਿਜਾਣੀ ਹੈ ਜੀ, ਇੱਦਾਂ। ਆਹ ਦੇਖੋ ਜੀ, ਜਿਵੇਂ ਹੈਗੀ ਪੱਤੀ ਦੀ ਸ਼ੇਡ ਬਸ ਉਵੇਂ ਬਣਾ ਲੈਣਾ ਜੀ ਆਪਾਂ ਇਹਨੂੰ। ਹਾਂ ਦੇਖੋ ਜੀ, ਜਿਵੇਂ ਪੱਤਿਆਂ 'ਚ ਹੁੰਦਾ ਨਹੀਂ ਡਿਜ਼ਾਈਨ ਜਿਹਾ ਜੀ, ਉਵੇਂ ਦਾ ਵੀ ਬਣਾ ਸਕਦੇ ਹਾਂ ਜੀ ਆਪਾਂ। ਹਲਕਾ ਜਿਹਾ ਗਿੱਲਾ ਮੈਂ ਕਿਹਾ ਸੁੱਕ ਜਾਵੇ ਥੋੜ੍ਹਾ ਜਿਹਾ ਜੀ। ਹਾਂ ਦੇਖੋ ਜੀ ਇੱਦਾਂ, ਇੱਦਾਂ ਜੀ, ਠੀਕ ਆ ਜੀ। ਹਾਂ ਦੇਖੋ ਜੀ, ਠੀਕ ਆ ਜੀ। ਮੇਰੇ ਤੋਂ ਬਰਾਊਨ ਪੇਂਟ ਹੈ ਨਹੀਂ ਗਾ ਜੀ ਹਲੇ, ਕਰਕੇ ਮੈਂ ਇਹਦੇ ਨਾਲ ਹੀ ਬਣਾ ਰਹੀ ਹਾਂ ਹਰੀ ਪੱਤੀ ਵੀ। ਤਾਂ ਜੇ ਬਰਾਊਨ ਨਾਲ ਬਣਾਈ ਜਾਵੇ ਹੋਰ ਸੁੰਦਰ ਲੱਗਣੀ ਸੀ ਜੀ। ਦੇਖੋ ਜੀ, ਠੀਕ ਆ, ਬਣ ਜਾਂਦਾ ਜੀ। ਉਹ ਕਿੰਨਾ ਸੁੰਦਰ ਲੱਗ ਰਿਹਾ ਜੀ ਸ਼ੇਡ ਦੇ ਨਾਲ। ਜੇ ਆਪਾਂ ਚੁੰਨੀਆਂ ਦੀਆਂ ਕਿਨਾਰੀਆਂ 'ਤੇ ਇਵੇਂ ਆਪ ਜਿੱਦਾਂ ਮਰਜ਼ੀ ਫਲਾਵਰ ਬਣਾ ਸਕਦੇ ਹਾਂ ਜੀ। ਜਦੋਂ ਆਪਾਂ ਬੁੱਕ ਲੈਂਦੇ ਹਾਂ ਤਾਂ ਬਹੁਤ ਸਾਰੇ ਫਲਾਵਰ ਹੁੰਦੇ ਆ ਜੀ ਉਹਦੇ ਵਿੱਚ। ਛੋਟਾ ਫਲਾਵਰ ਜਿਵੇਂ ਇੱਦਾਂ ਦਾ ਬਣਾਉਣਾ ਹੋਵੇ, ਬਣਾ ਕੇ ਚਾਰਾਂ ਖੂੰਜਾਂ 'ਚ ਕੱਢ ਕੇ ਤਾਂ ਇੱਕ ਇੱਕ ਵਿੱਚ ਵਿੱਚ ਯਾਨੀ ਕਿ ਲਗਾ ਸਕਦੇ, ਇੱਕ ਤੇ ਦੋ ਦੇ ਜਾਂ ਤਿੰਨ ਦੇ, ਯਾਨੀ ਕਿ ਪੂਰੀ ਚੁੰਨੀ ਦੇ ਵਿੱਚ। ਜਿਵੇਂ ਆਹ ਆ ਹੁਣ ਆਹ ਖੂੰਜੇ ਹੋ ਗਏ, ਇਹਦੇ ਖੂੰਜਾ ਲਗਾ ਲਿਆ ਆਪਾਂ, 1 2 3, ਫਿਰ ਇਹਦੀ ਸਿਰ ਨਾਲ 1 2, ਫਿਰ 1 2 3 ਇੱਦਾਂ ਲਗਾ ਸਕਦੇ ਜੀ। ਬਹੁਤ ਸੁੰਦਰ ਲੱਗਦੀ ਹੈ ਜੀ। ਔਰ ਸੂਟ 'ਤੇ ਵੀ ਲਗਾ ਸਕਦੇ ਹਾਂ ਜੀ। ਔਰ ਚਾਦਰਾਂ ਹੋ ਗਈਆਂ, ਸਿਰਹਾਣੇ ਹੋ ਗਏ, ਕੁਛ ਵੀ ਆ ਪੇਂਟ ਕਰ ਸਕਦੇ ਹਾਂ ਜੀ। ਇਹ ਜਿਵੇਂ ਆਪਾਂ ਘਰ ਬੈਠੇ ਬਿਜ਼ਨਸ ਕਰਨਾ ਹੋਵੇ, ਇਹ ਚੀਜ਼ ਬਹੁਤ ਆਸਾਨ ਤਰੀਕਾ ਇਹਨਾਂ ਚੀਜ਼ਾਂ ਦਾ ਸਾਰਾ ਜੀ। ਘਰੇ ਬੈਠੇ ਹੀ ਅਸੀਂ ਕੰਮ ਕਰ ਸਕਦੇ ਹਾਂ ਜੀ। ਇਸ ਕਰਕੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।